मेरे घर आना का मतलब तो ये हुआ कि मेरे को दलील कर रहे, तुम भी इस घर में रहते हो, बच्चों की तरह तुम्हें पाला, तुम्हारा भी हक है कि जरा ख्याल करो यार। आप अपने बच्चियों की शादी कर दो ना, आपकी बच्चियों ने मुंह से कहना शुरू कर दिया है। भाई मुंह से तो कहना शुरू कर दिया, कैसे कर दूं, कोई रिश्ता नहीं मिल रहा, तालीम याफ्ता नहीं है, सच्चा आदमी नहीं है, कोई कारोबार नहीं। जमाने से सच्चा बंदा मैं कितना लगे लगे तेरी बच्चियों वास्ते। यार देखो वो तुम्हारी भी बहने हैं, ख्याल करो। क्या काम कर, मेरिया कोई भैन भूण नहीं है, मैं पागल हाँ। जेडिया जोर जोर ना नचन वाली औरतों का मैं भरा लख ला दे चंगे भले शरीफ बेचारे गुजर सिर सिर बैल दे के दुध दे के आते सन, कैन वेच के डेक ला लिया उन्होंने भी। उत्तों इन्ना गुजरां का बुरा हाल किया, शेखां ने मुंडे भी पैर च गोया फसा के आने लग पे ने। जो कोई कुड़ी आती गोया फसा के आम गुजर है। देखो यार ये आजकल फैशन है। कोई फैशन नहीं है, जलालत है भाईजान। बच्चियों को डांस आना चाहिए। डांस क्यों होना चाहिए भाई? भाई कल कला को किसी घर में जाएगी क्या मुंह दिखाएंगी? वो तू किथे ब्याहनी है अपनी बच्चियां? तू ब्याहनी है जरूर ने, कि क्लीन विशाल दो तकिए रख, अपना कारोबार कर फिर। अगर तुम नौकर ना होते ना तो फिर मैं तुम्हारा जवाई होता। मैं कह रहा हूँ देखो मेरे मुंह ना लगो। मैं तेरे मुंह ना लगा, मैं रोटियां तेरी में तेरे मुंह ना लगा, मैं बोतल में तेरे मुंह ना लगा। देखो बेटा ये रूटा तेरे मुंह ना लगा। मैं कह रही हूँ गुस्सा थूक दे, थूक तेरी जात पे। मेरे से ज्यादा बकवास करनी नहीं है। क्यों नहीं करनी है? आपने गलत बात क्यों की? आप बोलो कि आप इस घर के फर्द हो, आप बच्चियों को समझाओ, इतना काफी है। तू कह रहे तू बच्चियों का भरा, अल्लाह माफ करे, मैं बोतल पी पी के बाहर जाऊं तो क्या समझ के बच्चियों के कमरे में जाता है? तू मैं कुछ नहीं समझ के जाता, सिर्फ जाके तो बीबी जी आपके अब्बा बुला रहे हैं। और बांके मियां जान दे, बांके मियां ये क्या हो रहा है, वो क्या हो रहा है, हम सब कुछ देख रहे हैं, इस मुल्क में क्या हो रहा है। साथ में तू भी तो होता है क्या जो मुंह निकाल के बोलता है? सही कह रही है उस्ताद। मैं समझा शरीफ ना गा रहे तो कंजरा ना घर निकल रहा है। बैठो मैम बैठे गा रहे, आओ चलिए असि। आओ भाई मेरे को नहीं पसंद आते जिंदियां जवान भैन होंदियां है बगैरता। मेरी भी बकवास।
ਮੈਂ ਤੇ ਨੌਕਰਾਂ ਅੱਗੇ ਹੋ ਹਰ ਮਿਸਾਲ ਵਧਾਈ ਜਾਂਦਾ ਤੂੰ ਓਏ ਦੋ ਪਈਏ ਹੁੰਦੇ ਨੇ ਓਡਾ ਦੇ ਕੁੱਤੇ ਜਿਹੜਾ ਥੱਲੇ ਆਇਆ ਹੁੰਦਾ
ਆਪਣਾ ਕੰਮ ਸ਼ੁਰੂ ਕਰਨਾ ਗੱਡੀ ਲੈਣੀ ਚਾਹੁੰਦਾ ਆਹੋ ਚੁੰਮੀਆਂ ਦੇ ਦੇ ਗੇ ਉਹਨੇ ਭਰਾ ਕਹਿਤਾ ਭਲਾ ਕਿਉਂ ਪਰੇਸ਼ਾਨ ਹੋਇਆ ਕਿਉਂ ਭਰਾ ਤੇ ਇੰਨੇ ਵਿੱਚ ਲਿਖਿਆ ਹੀ ਨੀ ਸੀ ਭਰਾ ਲਿਖੀਦੇ ਨੀ ਤੂੰ ਵੈਸੇ
واسطے دیکھو بیٹا پہلے تو مجھے تمہارے خاندان کا پتہ نہیں تمہاری ذات تم کون ہو میں گندی نالی کے کیڑے ہو او بھائی دوبارہ شروع ہو گئی سر میں سچ بولاں گا میں چپڑاسی تے چپڑاسی دی عزت کرنی ہے ملک سے دو ہی سیٹاں نے ایک صدر تے دوسری چپڑاسی صدر تو اوتے کوئی نہیں تے چپڑاسی تو تھلے کوئی نہیں مہربانی لیکن تمہارا امتحان ہوگا جب تک گھر میں آرام کرو اور بچی کو بہن سمجھو سن لے کی کہندا تیرے کان وڈے نے تو بھولی سرا پتا
بھائی میرے برکت ہے نشانی رکھی نشانی اسی نشانی رکھی بابا جی دب کے مارو بیٹا ایک روڈ ہو جائے پیر بھائی یہ ہو جائے بیٹا ایک روڈ اے کیوں گیا سالیا سالیا تیرے کو کی بندوبست ہے میری جان میرا شہزادہ قد صدقے میں کیا ایڈی چوڑی چھاتی منڈے دی اور اچھا تو سمجھا وزیر دی
ਭਾਈ ਚਾਵੇ ਅੱਪੀ ਆਪਣੀ ਅੰਮੀ ਦੀ ਸਲਵਾਰ ਤੇ ਅੱਪੂ ਦੀ ਕਮੀਜ਼ ਪਾ ਕੇ ਫਿਰ ਰਿਹਾ ਮੈਂ ਕਿਹਾ ਇਹ ਕੀ ਹੈ ਕਹਿੰਦਾ ਮੰਮੀ ਡੈਡੀ ਮਾਹੌਲ ਤੈਨੂੰ ਕਿਹਾ ਸੀ ਨਾ ਨਾ ਪਾਇਆ ਕਰ ਅੱਜ ਜ਼ਲੀਲ ਕਰਾਉਣੇ ਆ ਨਾ ਸੋਹਰਾ ਤੇਰਾ ਅੱਛਾ ਸੋਹਰਾ ਬਗੈਰ ਛਿੱਲਣ ਦੇ ਕੇਲਾ ਖਾ ਰਿਹਾ ਮੈਂ ਕਿਹਾ ਛਿੱਲ ਤੇ ਲੈ ਕਹਿੰਦਾ ਪਤਾ ਨਹੀਂ ਲੈ ਵਿੱਚ ਕੇਲਾ ਤੇ ਛਿੱਲਣਾ ਜ਼ਰੂਰ ਹੈ ਲੋ ਬਈ ਕੇਲਾ ਰਾਜਾ ਤੈਨੂੰ ਅੱਧਾ ਘੰਟਾ ਬਾਅਦ ਚੋਂ ਮਜ਼ਾ ਆਉਂਦਾ ਕਬਰਸਤਾਨ ਚ ਖੜੋ ਕੇ ਜੋੜਾ ਬਣਾ ਰਿਹਾ ਕਿਸੇ ਨੇ ਵੇਖਿਆ ਕੀ ਕਰ ਰਿਹਾ ਕਹਿੰਦਾ ਮੈਂ ਤੇ ਆਪਣੇ ਅੱਬੇ ਦੀ ਕਬਰ ਤੇ ਦੁਆ ਕਰ ਰਿਹਾ ਉਹਨੇ ਵੇਖਿਆ ਤੇ ਕਬਰ ਬੱਚੇ ਦੀ ਉਹਨੇ ਕਿਹਾ ਤੇ ਬੱਚਾ ਹੈ ਕਹਿੰਦਾ ਆਪਾਂ ਬਚਪਨ ਚ ਹੀ ਫਾਤ ਹੋ ਗਿਆ ਸੀ ਅਜੇ ਤੇਰਾ ਆਪਾ ਬਚਪਨ ਚ ਫਾਤ ਹੋਇਆ ਤੇ ਤੂੰ ਸਾਬਰ ਦਾ ਨਹੀਂ ਜੋ ਹੋਇਆ ਆਪਾ ਬਚਪਨ ਵਿੱਚ ਤੇਰਾ ਵੀ ਨਿਕਲ ਆਇਆ ਸਮਝੋ ਉਹਦੇ ਜਾ ਜਿਹੜਾ ਆਦੀ ਹੋਇਆ ਮੈਨਾਂ ਇਸ ਕੰਮ ਲਾਉਣਾ ਦਾਦਾ ਜੀ ਵਿਹਲੇ ਹੀ ਹੋ ਹਾਂਜੀ ਤੇ ਆਪੇ ਭੁੱਖਾ ਮਰੇਗਾ ਮੈਨੂੰ ਕੀ ਕਹਿਣ ਦੇ ਅੱਗੋਂ ਫਖਰ ਨਾਲ ਕਹਿੰਦਾ ਹਾਂਜੀ ਇਹਦੇ ਨਾਲ ਹੁਣ ਸ਼ਾਦੀ ਤੁਸੀਂ ਕਰਨੀ ਕਿ ਮੈਂ ਸਬਜ਼ੀ ਤੋਂ ਪਰਾਂ ਹੋ ਗੂੰ ਐਵੇਂ ਚਲੋ ਮੈਨੂੰ ਨਿਗਰਾਨ ਖਾਮਦ ਰੱਖ ਲਓ ਕਿਸੇ ਵੀ ਤਰ੍ਹਾਂ ਬਾਬਾ ਜੀ ਜਲਦੀ ਜਲਦੀ ਮੇਰੀ ਸ਼ਾਦੀ ਕਰਾ ਦੇ ਬੇਟਾ ਮੈਂ ਕੋਸ਼ਿਸ਼ ਕਰ ਨਾਲ ਮੇਰੀ ਸ਼ਾਦੀ ਕਰੋ ਬੇਟਾ ਕਿਉਂ ਨਹੀਂ ਬੇਟਾ ਹਾਂ ਹਾਂ ਓਵੇ ਉਹ ਧੀ ਨਾ ਸੀੜੀ ਬਣਾਉਣ ਦਿਆ ਸ਼ਾਦੀ ਦੀਆਂ ਸ਼ਰਤਾਂ ਤੈਅ ਕਰੋ ਜੇ ਤੇਰੀ ਧੀ ਉਹ ਜੀ ਨਾ ਹੁੰਦੀ ਬਸ ਵੇਖਦਾ ਤੂੰ ਕਿਵੇਂ ਖੁਸ਼ ਮਿਲਦਾ ਹੈ ਅਸਾਂ ਮੇਰਾ ਮੇਰੀ ਗੱਲ ਸੁਣ ਕੇ ਸਾਡੀਆਂ ਕੋਈ ਸ਼ਰਤਾਂ ਨੇ ਜੀ ਭੈਣ ਅਸੀਂ ਤੇਰਾ ਬੱਚੀ ਵਿਆਹ ਦੇ ਦਿਆਂਗੇ ਮਿਹਰਬਾਨੀ ਸਰ ਰੱਖੇਗਾ ਕਿੱਥੇ ਇਹ ਤੁਸੀਂ ਦੱਸਣਾ ਮੈਂ ਤਾਂ ਰੱਖਣਾ ਹੀ ਆ ਇਹ ਬੇਟਾ ਤੇਰੇ ਮੂੰਹ ਤੋਂ ਲੱਗ ਰਿਹਾ ਤੂੰ ਬਹੁਤ ਗਰੀਬ ਆਦਮੀ ਹੈ ਨਹੀਂ ਮੈਂ ਤੂੰ ਜ਼ਿਆਦਾਤਰ ਇਹਨੂੰ ਕਿਰਾਏ ਤੇ ਰੱਖੇਗਾ ਸਾਨੂੰ ਪਤਾ ਮੈਂ ਕਿਤੇ ਕਿਰਾਏ ਤੇ ਵੀ ਰੱਖਾਂਗਾ ਇੱਕ ਬੰਦਾ ਸਿਗਰ ਲਾ ਰਿਹਾ ਉਹਨੂੰ ਕਹਿੰਦਾ ਦੋ ਲਾਈ ਉਹਨੇ ਸਿਗਰ ਰੱਖ ਕੇ ਇਹਨੂੰ ਦੋ ਲਾਈਆਂ ਨਾ ਫਿਰ ਇਹਨੂੰ ਪਤਾ ਲੱਗ ਮੇਰੇ ਨਾਲ ਮਾਸ਼ਾਅੱਲਾ ਨੂਰਾਨੀ ਚਿਹਰਾ ਇਹ ਆਈ ਬਾਤ ਆ ਸੁਸਰ ਆ ਤੁਸੀਂ ਇੱਜ਼ਤ ਕਰਨੀ ਚਾਹੀਦੀ ਹੈ ਤੇ ਬੈਠ ਕੇ ਗੱਲ ਕਰੋ ਜਨਾਬ
ਤੁਸੀਂ ਜਵਾਈ ਭਾਈ ਹੋ ਫਿਰ ਹੋ ਜਾਂਦੇ ਆ ਉਹਨੇ ਸੋਫੇ ਇਹਦੇ ਤੇ ਹੋ ਜਾ ਜਿਹੜੀ ਬਹਿ ਕੇ ਨਹੀਂ ਮੁਕਣੀ ਉਹ ਲੰਮੇ ਬਹਿ ਕੇ ਵੀ ਨਹੀਂ ਮੁਕਣੀ ਜਨਾਬ ਲੰਮੇ ਨਾ ਪੈਣਾ ਤੰਗ ਹੋ ਗਏ ਆ ਜਾਓ ਇਹ ਕੁਰਸੀ ਤੇ ਬਹਿਣਾ ਕੁਰਸੀ ਤੇ ਬਹਿ ਜਾਓ ਕੁਛ ਨਹੀਂ ਹੁੰਦਾ ਸ਼ੁਰੂ ਸ਼ੁਰੂ ਜਿੰਨਾ ਕੁ ਹੁੰਦਾ ਏ ਗੱਦੀ ਤੇ ਰੱਖ ਲਓ ਹਾਂਜੀ ਉਹ ਚਾਚਾ ਚਵਲਾ ਸੌਰਿਆ ਮੈਂ ਤੇਰੀ ਧੀ ਦਾ ਦੇਵਰ ਵੇਚ ਕੇ ਖਾ ਜਾਣੀ ਸਾਰਾ ਮੈਂ ਤੇਰੀ 3500-3600 ਦੀ ਕੋਠੀ ਵੀ ਵਿਕਾ ਦੇਣੀ ਓ ਮੇਰੇ 150 ਰੁਪਈਆ ਰਾਤ ਦਾ ਕੱਟ ਖੋਤੇ ਆਏ ਆ ਚਾਨੂ ਚਾਨੂ ਜੀ ਅਰੇ ਹੋ ਜਾ ਮੈਂ ਇਹਨਾਂ ਪਿਆਰ ਨਹੀਂ ਕਰਦਾ ਨੱਚਣ ਵਾਲੀ ਔਰਤ ਦਾ ਚਾਚਾ ਜੀ ਤੁਹਾਨੂੰ ਨਹੀਂ ਪਤਾ ਇਹ ਪਿੰਡ ਚ ਔਰਤਾਂ ਦਾ ਇੱਕ ਕਲੱਬ ਬਣਿਆ ਉੱਥੇ ਡਾਂਸ ਕਰਦੀ ਆ ਫੱਟ ਵਾਲਾ ਕੱਛਾ ਪਾ ਕੇ ਚਾਚਾ ਜੀ ਮਾਸ਼ਾਅੱਲਾ ਕਿੰਨਾ ਨੂਰ ਹੈ ਤੁਹਾਡੇ ਚਿਹਰੇ ਤੇ ਤੁਸੀਂ ਮੇਰੇ ਸਹੁਰੇ ਜਾਨ ਮੈਂ ਆਪਸੇ ਬਹੁਤ ਪਿਆਰ ਕਰਦਾ ਮੇਰੇ ਮੋਦੀ ਬੈਠ ਕੇ ਗੱਲ ਕਰੋ ਉਹ ਨਿਕਲ ਜਾ ਉਧਰ ਖੋਤੀ ਲਿਆ ਬੱਚਿਆ ਬੈਠ ਕੇ ਤੂੰ ਬੜਾ ਪਿਆਰਾ ਬੋਲ ਰਿਹਾ ਇਹ ਜਿਵੇਂ ਬੇਦਰ ਕੀ ਹੁੰਦਾ ਕਿ ਪਿੱਛੇ ਹਟ ਜਾ 2 ਫੁੱਟ ਪਿੱਛੇ ਇੱਧਰ ਨੂੰ ਹੋਣਾ 2 ਫੁੱਟ ਪਰ ਇਹਨੂੰ ਨਹੀਂ ਜਾਣਾ ਬੇਟਾ ਮੈਂ ਪਰਾ ਹੋ ਚਵਲਾ ਜਿਆ ਜਾ ਤੇਰੇ ਜਾਵਾਂ ਲੈ ਗਿਆ ਮੈਂ ਚਾਚਾ ਜੀ ਤੁਹਾਡੇ ਨਾਲ ਬੜਾ ਪਿਆਰ ਕਰਨਾ ਮੈਂ ਚਾਚਾ ਨਹੀਂ ਬੈਠ ਯਾਰ ਤੇਰੇ ਆ ਨਹੀਂ ਅੱਛਾ ਲੱਗ ਰਿਹਾ ਜਿਹੜਾ ਖਲੋ ਕੇ ਗੱਲ ਕਰਨਾ ਇੱਥੇ ਮਜ਼ਾਕ ਕਰ ਕੇ ਰਹੇ ਸੀ ਤੂੰ ਆ ਮੇਰੇ ਪਿੱਛੇ ਜਿਹੜਾ ਬੰਦਾ ਇੱਕ ਬਗੈਰਤ ਜਿਹਾ ਖਲੋਤਾ ਜੀ ਉੱਠ ਕੇ ਖਲੋ ਕੇ ਗੱਲ ਕਰ ਯਾਰ ਬੜਾ ਅੱਛਾ ਬਹੁਤ ਅੱਛਾ ਮੁੰਡਾ ਜੀ ਰਾਈਟਰ ਡਾਇਰੈਕਟਰ ਬੜਾ ਅੱਛਾ ਜੀ ਆ ਬੈਠੀ ਤਾਂ ਨਹੀਂ ਹੁੰਦਾ ਜੀ ਚਾਚਾ ਜੀ ਮੈਂ ਲੱਗਦਾ ਜੀ ਆਪਣਾ ਸਗੀਰ ਬੇਟਾ ਕੁਰਸੀ ਅਸੀਂ ਇਸ ਵਾਸਤੇ ਬਣਾਈ ਸੀ ਕਿ ਤਾਂ ਕਿ ਪਤਾ ਚੱਲੇ ਕਿ ਸੱਚਾ ਕਿਹੜਾ ਝੂਠਾ ਕਿਹੜਾ ਬੇਗੈਰਤ ਆਦਮੀ ਝੂਠਾ ਨਿਕਲਿਆ ਨਾ ਉਹਦੀ ਬੱਚੀ ਨਾਲ ਪਿਆਰ ਕਰਨਾ ਉਹਦੀ ਜਾਇਦਾਦ ਤੇ ਪੈਸੇ ਨਾ ਕਰਨਾ ਨਿਕਲਿਆ ਇਸ ਘਰ ਚੋਂ ਮੇਰੀ ਬੱਚੀ ਕਿ ਸਾਹਿਬ ਮੇਰਾ ਮੋਢਾ ਟੁੱਟ ਗਿਆ ਖੂਬ ਟਰੈਕਟਰ ਆ ਉਹਦਾ ਦਾ ਲੱਗਾ ਹੌਸਲਾ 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 ਪਿਓ ਇਹਦੇ ਨਾਲ ਰੋ ਹੌਸਲਾ ਮੈਂ ਹੂੰ ਨਾ ਛੋੜ ਦੋ ਚਲੋ ਬਗੈਰ ਬਾਹਰ ਤੁਮਨੇ ਮੇਰੀ ਬੱਚੀ ਕੋ ਰੁਲਾਇਆ ਹੈ ਮੈਨੇ ਆਪਣੀ ਬੱਚੀ ਕੋ ਆਪਣਾ ਦੁੱਧ ਪਿਲਾ ਕੇ ਬੜਾ ਕੀਆ ਹੈ ਦਖ ਲਾਣ ਦੋ ਤੇਰੇ ਤੇ ਕਿਹੜੇ ਨੂੰ ਤੇਰਾ ਕਿਹੜਾ ਦੁੱਧ ਮਰੇ ਨੀਡੋ ਦੇ ਡੱਬੇ ਨਹੀਂ ਉਹ ਦੁਕਾਨ ਤੇ ਲਾ ਲਾ ਕੇ ਚਲੋ ਦੌੜ ਜਾ ਚੱਲ ਪਾ ਜਾ ਇਹ ਤੁਹਾਡਾ ਆਖਰੀ ਫੈਸਲਾ ਵੀ ਪਹਿਲਾ ਫੈਸਲਾ ਵੀ ਇਹ ਲੈ ਚਾਚਾ ਤੂੰ ਬਾਹਰ ਨਿਕਲ ਮੈਂ ਤੈਨੂੰ ਆਪਣੀ ਅੰਮੀ ਦੇ ਵਾਕਫ ਬੰਦੇ ਪਵਾਣੇ ਅੱਜ ਜਨ ਸਾਰਾ ਮੁੱਲਾ ਹਾਂਜੀ ਮੁੱਲਾ ਦਾ ਚਲੋ ਪਾ ਜਾ ਚੱਲ ਪਾ ਜਾ ਰਿਹਾ ਮੈਂ ਤੈਨੂੰ ਦੱਸਾਂਗਾ ਬਾਹਰ ਦੱਸਾ ਹੋ ਜਾ ਬਾਹਰ ਆ ਜੇ ਪਿਓ ਦਾ ਦੁੱਧ ਪੀਤਾ ਹੀ ਬਾਹਰ ਆ ਬੇਟਾ ਰੋਣੀ ਕੀ ਜ਼ਰੂਰਤ ਨਹੀਂ ਹੈ ਮੈਂ ਚੁੱਪ ਕਰਾਂਗਾ ਕੁਰਸੀ ਯਾਦ ਕੀਤੀ ਹੈ ਉਹਦੇ ਪਤਾ ਲੱਗ ਜਾਂਦਾ ਇਸ ਗੱਲ ਦਾ ਕੁਰਸੀ ਨਾ ਕਿਤਾ ਲੱਗ ਯਾਰ ਉਹ ਯਾਰ ਮੈਂ ਇੱਕ ਆਲਮ ਹੀ ਲੈ ਕੇ ਆਪਣਾ ਤੈਨੂੰ ਕੁਛ ਨਹੀਂ ਲੱਭਦਾ ਵਜ਼ੀਰ ਪਾ ਲੈਂਦੇ ਨੇ
ਸ਼ਾਦੀ ਕਰਨੀ ਚਾਹੀਦੀ
ਆਪਣੀ ਮਰਜ਼ੀ ਨਾਲ ਠੀਕ ਹੈ ਨਾ, ਤੇ ਜੇ ਸ਼ਾਦੀ ਨਾ ਕਰੋ ਤੇ ਪੁੱਤਰ ਹੋ ਜਾਵੇ ਤੇ ਫਿਰ ਤੇ ਗਰਮੀ 'ਚ ਟੋਪੀਆਂ ਪਾਉਣੀਆਂ ਪੈਣੀਆਂ। ਤੁਹਾਡੀ ਵੀ ਟੋਪੀ ਹੈ, ਤੂੰ ਹੈਲਮਟ ਪਾਇਆ ਹੈ? ਤੁਸੀਂ ਦੱਸੋ
ਨਾਜ਼ਮ ਸਾਹਿਬ ਸਾਡੀਆਂ ਜਿਹੜੀਆਂ ਗਲੀਆਂ ਟੁੱਟੀਆਂ ਫੁੱਟੀਆਂ ਇਨਸ਼ਾਅੱਲਾ ਤੁਸੀਂ ਬੇਫਿਕਰ ਹੋ ਜਾਓ ਮੈਂ ਕਾਰਪੈਟ ਗਲੀਆਂ ਕਰਵਾ ਦਿਆਂਗਾ ਵਾਹ ਜੀ ਵਾਹ ਤੁਹਾਡਾ ਕੀ ਮਸਲਾ ਹੈ ਲੋਡ ਸ਼ੈਡਿੰਗ ਭਾਜੀ ਬਿਜਲੀ ਮੈਂ ਹਰ ਕਾਰ ਦੇ ਵਿੱਚ ਜੇ ਬਿਜਲੀ ਨਹੀਂ ਆਏਗੀ UPS ਲਵਾ ਦਿਆਂਗਾ ਵਾਹ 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 ਇਨਸ਼ਾਅੱਲਾ ਤੁਹਾਡਾ ਕੀ ਮਸਲਾ ਹੈ ਹਾਂ ਜੀ ਮੇਰਾ ਮਸਲਾ ਤੈਨੂੰ ਮੈਂ ਸੇਫਟੀ ਲੈ ਕੇ ਦਿਆਂਗਾ ਤੇਰੀ ਚਿੱਟੀ ਦਾੜੀ ਬਹੁਤ ਵੱਜ ਜਾਂਦੀ ਹੈ ਵਾਹ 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 ਠੀਕ ਹੈ ਕਾਰ ਦੇ ਕਿਸੇ ਮਾਲਕ ਨੂੰ ਬੁਲਾਓ ਉਹਨਾਂ ਦੇ ਵੋਟ ਲੈਣੇ ਨੇ ਹਾਂ ਜੀ ਹੋਰ ਮੈਂ 15 ਵੋਟ ਨੇ ਇਸ ਕਾਰ ਦੇ ਹਾਂ ਜੀ ਲਓ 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 ਚੌਧਰੀ ਸਾਹਿਬ ਇਨਸ਼ਾਅੱਲਾ ਤੁਸੀਂ ਮੈਨੂੰ ਵੋਟ ਪਾਓ ਮੈਂ ਜਿੱਤ ਕੇ ਅਗਰ ਸੀਟ ਤੇ ਅਸੈਂਬਲੀ ਚ ਪਹੁੰਚ ਗਿਆ ਇਨਸ਼ਾਅੱਲਾ ਮੈਂ ਤੁਹਾਡੇ ਪੂਰੇ ਇਲਾਕੇ ਦੀ ਖਿਦਮਤ ਕਰਾਂਗਾ ਨੌਕਰ ਬਣ ਕੇ ਰਵਾਂਗਾ ਇਨਸ਼ਾਅੱਲਾ ਬਈ ਬੜੀ ਖੁਸ਼ੀ ਹੋਈ ਕਿ ਆਪ ਖੜੇ ਹੋ ਗਏ ਹਮਾਰੇ ਇਲਾਕੇ ਮੇਂ ਹਾਂ ਇਨਸ਼ਾਅੱਲਾ ਮੈਂ ਤੁਹਾਡੇ ਚ ਇਲਾਕੇ ਚ ਖਲੋ ਗਿਆ ਭਾਵੇਂ ਤੁਸੀਂ ਮੇਰੇ ਘਰ ਲੰਮੇ ਪੈ ਜਾਵੋ ਅੱਛੀ ਬਾਤ ਹੈ ਕਿ ਆਪ ਖੜੇ ਵੇ ਆਈਏ ਤਸ਼ਰੀਫ ਰੱਖ ਕੇ ਬੈਠ ਕੇ ਬਾਤ ਦੇਖੇ ਦੇਖੇ ਐਸਾ ਦੀ ਆਵਾਮ ਹੋਣੀ ਚਾਹੀਦੀ ਹੈ ਆਪਣੇ ਨਾਜ਼ਮ ਦੀ ਖਿਦਮਤ ਕਰੇਗੀ ਇਨਸ਼ਾਅੱਲਾ ਕਾਰੋਬਾਰ ਚੱਲੇਗਾ ਹਾਂਜੀ ਮੈਂ ਇਨਸ਼ਾਅੱਲਾ ਇਹ ਜਿਹੜੀ ਇਸ ਮੁਲਕ ਦੇ ਵਿੱਚ ਰੋਟੀ 2 ਰੁਪਏ ਦੀ ਹੈ ਨਾ ਹਾਂਜੀ ਇਨਸ਼ਾਅੱਲਾ ਮੈਂ ਸੀਟ ਤੇ ਆ ਕੇ ਤੇਰੇ ਮੈਂ ਬੱਚੇ ਭੁੱਖੇ ਮਾਰ ਦੇਣੇ ਨੇ ਮੈਨੂੰ ਸਿਰਫ ਅਸੈਂਬਲੀ ਚ ਆ ਲੈਂਦੇ ਹੋ ਜਿੱਦੇ ਜਿੱਦੇ ਲੋਡ ਸ਼ੈਡਿੰਗ ਹੈ ਨਾ ਮੈਂ ਬਿਜਲੀ ਫ੍ਰੀ ਕਰ ਦੇਣੀ ਹੈ ਮੈਂ ਤੇਰੇ ਘਰ ਦਾ ਕੁੱਤੇ ਦੇ ਪੁੱਤਰਾ ਮੀਟਰ ਕੱਟ ਕੇ ਲੈ ਜਾਣਾ ਮੈਂ ਜਿਹੜਾ ਗਰੀਬ ਆਦਮੀ ਸਾਈਕਲ ਦੇ ਉੱਤੇ ਫਿਰਦਾ ਇਨਸ਼ਾਅੱਲਾ ਮੈਂ ਅਸੈਂਬਲੀ ਚ ਆਇਆ ਉਹਦੀ ਮੈਂ 2500 ਦੀ ਸਾਈਕਲ ਵਿਕਵਾ ਦੇਣੀ ਹੈ ਜਿਹੜਾ ਬੰਦਾ ਕਹਿੰਦਾ ਮੇਰੇ ਘਰ ਔਲਾਦ ਧੀਆਂ ਜੋਗਾ ਜੇਸ ਕੋਈ ਨਹੀਂ ਇਨਸ਼ਾਅੱਲਾ ਮੈਂ ਤੇਰੀਆਂ ਧੀਆਂ ਨੂੰ ਦੁਬਈ ਦਾ ਗਰੁੱਪ ਕਰਾਣਾ ਹੈ ਝੂਠ ਬੋਲਦਾ ਮੈਂ ਸਾਹ ਹੋ ਜੇ ਲੈਂਦੇ ਹੋ ਕੁਛ ਨਹੀਂ ਸਰ ਉਹ ਅਸਲ ਮੇ ਕੁਰਸੀ ਚੀਜ਼ ਹੀ ਐਸੀ ਹੈ ਜਿਸ ਪੇ ਆਦਮੀ ਬੈਠਤਾ ਹੈ ਤੋ ਵੋ ਝੂਠ ਕਹਤਾ ਹੈ ਖੜਾ ਹੋਤਾ ਹੈ ਤੋ ਸੱਚ ਬੋਲਤਾ ਹੈ ਅੱਛਾ ਜੀ ਇਹ ਕੁਰਸੀ ਲੇਕਿਨ ਮੈਂ ਸੱਚਾ ਆਦਮੀ ਹਾਂ ਤੁਸੀਂ ਮੈਨੂੰ ਵੋਟ ਦਿਓ ਉਹ ਸੱਚਾਈ ਆਪੀ ਪਤਾ ਚੱਲ ਗਈ ਮੁਝੇ ਨਹੀਂ ਨਹੀਂ ਤੁਸੀਂ ਵੋਟ ਦਿਓ ਮੈਂ ਤੁਹਾਡੀ ਉਮੀਦਾਂ ਤੇ ਪੂਰਾ ਉਤਰਾਂਗਾ ਆਪ ਲੋਗੋ ਨੇ ਵੀ ਸੁਣ ਲਈ ਕਿ ਸੱਚਾਈ ਸੁਣ ਲਈ ਤੋ ਮੇਰੇ ਭਾਈਓ ਜਿਤਨੀ ਜਿਤਨੀ ਹਾਥ ਮੇ ਤਾਕਤ ਹੈ ਜੀ ਜੀ ਇੱਕ ਇੱਕ ਵੋਟ ਦੇਤੇ ਵੇ ਲੈ ਜਾਓ ਬਿਸਮਿਲਲਾਹ ਬਿਸਮਿਲਲਾਹ ਅਸਤੀਆਂ ਨੂੰ ਬਿਸਮਿਲਲਾਹ ਆ ਦਿੱਤੀਆਂ ਬਿਸਮਿਲਲਾਹ ਕੋਈ ਕਿਰਾਇਆ ਨਹੀਂ ਮਿਲੇਗਾ ਤੁਹਾਨੂੰ ਤੁਸੀਂ ਝੂਠੇ ਚੀਟਰ ਹੋ ਨਹੀਂ ਸਰ ਅਸੀਂ ਪਿਆਰ ਕਰਨੇ ਬੱਚੀਆਂ ਵਾਲਾ ਵਿਚਾਰਾ ਕੀ ਸੋਚੇਗਾ ਉਹਦੀਆਂ ਜਵਾਨ ਧੀਆਂ ਨੇ ਫਿਰ ਕਿੰਨੀਆਂ ਸੋਹਣੀਆਂ ਨੇ ਮਾਸ਼ਾਅੱਲਾ ਉਹ ਵੀ ਸੋਚਣ ਦੇ ਨਹੀਂ ਕਰਦਾ ਵਿਆਹਣ ਦੇ ਮਾਨ ਨਾਲ ਉਹਨੂੰ ਪੰਜੇ ਰੋਟੀ ਖਾਣੀ ਪੈਣੀ ਹੈ ਕਿਆ ਐਵੇਂ ਦਰਾ ਨਹੀਂ ਤੇ ਤੁਸੀਂ ਮੈਨੂੰ ਕਿਉਂ ਨਹੀਂ ਰਿਸ਼ਤਾ ਦੇਣਾ ਤੁਸੀਂ ਝੂਠੇ ਹੋ ਤੂੰ ਝੂਠਾ ਐ ਝੂਠਾ ਮੈਂ ਝੂਠਾ ਕਿਤੇ ਮੈਂ ਯਕੀਨ ਕਰੋ ਸੱਚਾ ਬੰਦਾ ਤੁਸੀਂ ਸੱਚਾ ਤੁਸੀਂ ਐਸੀ ਗੱਲ ਕਿਉਂ ਕਰਦੇ ਕਿੱਥੇ ਬਹਿ ਗਿਆ ਹੋਰ ਵੀ ਬਗੈਰਤਾ ਬਿਲਕੁਲ ਗੱਲ ਸਹੀ ਮੈਂ ਕੁਲਚੇ ਵੇਚਦਾ ਸਾਂ ਲੇਕਿਨ ਤੁਸੀਂ ਅੱਲਾ ਦੇ ਕੰਮ ਵੇਖੋ ਲੇਕਿਨ ਹੁਣ ਜੇ ਮੈਂ ਇਸ ਕੁਰਸੀ ਤੇ ਬੈਠ ਗਿਆ ਸੱਚ ਹੀ ਬੋਲਣਾ ਚਾਹੀਦਾ ਖੁਦਾ ਪਾਕ ਦੀ ਕਸਮੇ ਤੇ ਘਟਿਆ ਇਨਸਾਨ ਹੋਵੇ ਜਿਹੜਾ ਝੂਠ ਬੋਲੇ ਐ ਪਹਿਲੇ 200 ਡਾਲੀਆਂ ਲਾਲ ਬੋਲਦਾ ਵੇਖਦਾ ਹੁੰਦਾ ਜੀ ਭਾਈ ਆ ਵੀ ਤੂੰ ਜਰਾ ਆਈਏ ਆਪੇ ਦੱਸੇਗਾ ਆਪੇ ਦੱਸੇਗਾ ਅਸੈਂਬਲੀ ਵਾਲੀ ਕੁਰਸੀ ਜਰਾ ਆਈਏ ਸੌਰਾ ਜੀ ਮੈਂ ਸੱਚ ਦੱਸਾਂ ਜਿਸ ਕੁਰਸੀ ਤੇ ਮੈਂ ਬੈਠਾ ਅਸੀਂ ਇਹੋ ਹੀ ਬਣਾਉਂਦੇ ਆ ਸੱਚੀਆਂ ਗੱਲਾਂ ਹੋਣਗੀਆਂ ਸ਼ੇਖ ਰਸ਼ੀਦ ਖੁਸ਼ਬੂ ਦੀ ਵਜ੍ਹਾ ਤੋਂ ਹਰਿਆ ਜੇ ਭਾਈ ਆਪ ਲੋਕ ਦੀ ਅਸਲੀਅਤ ਪਤਾ ਚੱਲ ਗਈ ਕੁਰਸੀ ਨੇ ਸਾਰੇ ਮੈਨੂੰ ਕੁਰਸੀ ਤੇ ਨਿਭਾਉਣਾ ਤੇ ਕਿਸੇ ਮਸਤੂਰਾਤ ਦੀ ਜੋੜੀ ਚ ਹੀ ਬਾਹਰ
جب ایک انسان کو دوسرے انسان کے دل کے حال کا پتہ چل جائے گا کوئی کسی کے جنازے کے ساتھ نہیں جائے گا دلان کے حال صرف میرا سونا رب جانتا کیڑا سچا کیڑا جھوٹا نال اس کرسی تے اعتبار کرتے پئے ہو اس کرسی نے کیڑا کیڑا بندہ مروا دیتا وڈے تو وڈا بندہ مروا دیتا اس کرسی نے یہ کرسی تے طوائف اکو جی ہوندی ہے یہ کدی کسی دی نہیں ہوئی اپنے کولو سارے نوں لایا مولانا نسیم کی صاحب آئے نے ایک دوسرے دا پردہ رکھی دا ہوندا تے میرے کمرے دا پردہ کنے لایا او تو میں کیوں دے مکا دا واسطہ دے ماں کی گندی مینوں آدی اپنا موبائل نمبر دے دے واہ رے واہ ایک ہی سوکھا ہو گیا نا پپو کلیار تیرے نمبر دے دے وے ہیں او دے دے او دے دے او رحمان ملک دے دے او دے بس کر تو کی گندی آ آپ گڑا لو کی گندی آ مختارا مائی دا منڈا ڈب کے مر جا ہوں پتا لگے تیرا وہ لنگ گیا جی گل کر رہا ہے ای بھی بہانے نہ چکی ہے نیڑے ہو کے ویکیا نوٹ اصلی کی چالی یار نہیں یار وہ کل لگا سی اس کر کے یار چکن لگا وہ سیدھا ہو جا تیرا آخری فیصلہ اج ہی گننے سارے چاچا جوانا کیمے والی مشین ہے چاچا جی شادی کر دے یار میں تینو کیوں لائک دے ماں کیوں لائک دے ماں مینو آدھی جڑا پرفیوم تو آپ لایا مینو بھی لایا دے لا واہ رے واہ اونے پاویں مشکور کو لایا ہوے آپ اے ڈیڈی دا منہ اینے نوں کتے دا پیر ہوندا لے جانور تے بدل لا میں نہیں کیا قسم چاچا میں تیرے دند بن دے نے کیوں کہندا میری تھی نہ ویاہ کرنا تے چرس پیندی ہے دو جوڑے بنا کے دے اونوں ਇੱਡੀ ਲੰਮੀ ਗੱਲ ਤੇਰੇ ਕੰਨ ਚ ਕੀ ਲੰਮੀ ਕੰਨ ਚ ਕਹਿ ਰਹੇ ਆ ਮੈਂ ਕਿਉਂ ਜਾਵਾਂ ਤੂੰ ਨਾ ਜਾ ਇੱਥੇ ਬਸ ਪੁੱਛੋ ਤੁਸੀਂ ਕੀ ਆਂਦੀ ਆਂਦੀ ਚੱਲ ਮਰੀ ਚਲੀਏ ਵਾਹ ਸਹੀ ਕਹਿੰਦੀ ਅਸੀਂ ਮਰੀ ਤਾਂ ਉਦੋਂ ਗਏ ਜਦੋਂ ਜ਼ਿੰਦਾ ਸੀ ਆ ਗੱਲ ਬਣ ਗਈ ਤੇ ਮਰੀ ਨਾ ਬਣੀ ਤੇ ਆਵਾਮ ਮਰੀ ਸਹੀ ਗੱਲ ਹੈ دعا کر دے نصیب دی اللہ نصیب چنگے کرے جی دبا اگا جگہ پاؤ جو پاؤنا دسی جائی بولی والی کمیٹی نہیں پاؤنی منہ لاگے کرو اچھا جی کرو پیار نہ دوجے دیکھو نہیں نہیں پیار نہ چلو کرو ایک دوجے ماما آپ کا 500 لاں گا میرے کان چاہیے چلو بیٹا وہ کڑی مینو بھی دے دو آپس بیاہ کر